în ceaie da unuan e mulla. Vrati ce da privacy? Maulvi mulla de mala na bazaie rico nae par gaur carota e trai mختلف kirdare. Hek da e maulvi du jae mulla de trija mala na maulvi da un sharif admi ko aden jara masjid e du hujre de hujre jo masjid tai pura e. Na dunia da pata na jahan di khabar tilawat kiti namaz padhai tanha khari kiti de allah allah khair sala Mauli Shakulumi Sharif honde sada ved pende sir te topi rakhende te monde te dhari dar tarmal na kahin di teri ej na meri ej hi gal waden yaar shoda maulvi bandai du ja honde mullan te e pura nange khada honde khilan padi sharat ਲੋਕਾਂ ਨੂੰ ਵਿਦਰਾ ਕਰਾਉਣ ਮੁਨਾਜ਼ਰੇ ਕਰਾਉਣ ਜੇਰਾ ਘਟਾਵਣ ਤੇ ਮਦਰਸਾ ਚਲਾਉਣ ਇਹਦੇ ਇਲਾਵਾ ਕਿਹੜਾ ਕੰਮ ਹੈ ਜਿਹੜਾ ਮੁੱਲਾ ਨਹੀਂ ਕਰੇਂਦਾ ਮੁੱਲਾ ਇੱਕ ਇਹਦਾ ਕਿਰਦਾਰ ਹੈ ਜਿਹਦੇ ਬਾਰੇ ਖਾਜਾ ਸਿੰਘ ਫਰਮਾਏ ਮੁੱਲਾ ਨਹੀਂ ਕਹੀਂ ਕਾਰ ਦੇ ਸ਼ੇਵੇ ਨਾ ਜਾਣਨ ਯਾਰ ਦੇ ਸਮਝਣ ਨਾ ਵੇਚ ਜ਼ਰਾਰ ਦੇ ਵਨ ਕੰਨ ਦੇ ਭਰਨੇ ਥੇ ਦਣੀ ਇਹ ਗੱਲ ਦਾ ਭਾਰਾ ਬਾਹਰ ਹੱਕ ਹੈ ਜੋ ਮੁੱਲਾ ਕਹੀਂ ਕਾਰ ਦਾ ਨਹੀਂ ਪਰ ਸ਼ੇਵੇ ਨਾ ਜਾਣ ਵਾਲੀ ਗਾਲ ਜਬ ਲੱਗੀ ਹੈ ਹਾਲਾਂਕਿ ਮੁੱਲਾ ਦਾ ਪੂਰਾ ਕਾਤੀ ਦੀ ਵੰਡ ਹੁੰਦੇ ਹੋ ਸਕਦੇ ਜੋ ਖਾਜਾ ਸਿੰਘ ਨੂੰ ਮੁਗਾਲਤਾ ਲੱਗਾ ਹੋਵੇ ਜਾਂ ਸਾਕੂ ਸਮਝਣ ਦੀ ਗਲਤੀ ਥਈ ਹੋਵੇ ਹਾਂ ਇਹ ਵੀ ਠੀ ਸਕਦੇ ਜੋ ਖਾਜਾ ਸਾਹਿਬ ਦੇ ਜ਼ਮਾਨੇ ਮੁੱਲਾ ਇੰਜ ਕੋਈ ਹਯਾ ਬਾਕੀ ਵੱਡਾ ਹੋਵੇ ਹੱਕ ਸੱਚ ਸੁਣ ਕੰਡ ਦੇ ਫਰਨੇ ਵੰਡਾਂਦਾ ਹੋਵੇ ਅਸਾਂ ਤਾਂ ਆਪਣੀ ਸੰਭਲਵਾਰ ਮੁੱਲਾ ਨੂੰ ਜਿੰਨਾ ਡਿੱਠੇ ਖੜਨ ਵਾਲੀ ਠੇ ਸਾਡੇ ਵਸੇ ਵਿੱਚ ਹਰ ਸਾਈਜ਼ ਦੇ ਮੁੱਲਾ ਪਾਦੇ ਵੇਂ ਨੇ ਅਮੂਮਨ ਮੰਤਰੇ ਕਾਦੇ ਹੁੰਦੇ ਨੇ ਕੋਈ ਕੋਈ ਉੱਚਾ ਲੰਬਾ ਵੀ ਠੀ ਸਕਦੇ ਮੁੱਲਾ ਆਪਣੇ ਦਿਖ ਡੌਲ ਪਾਰੋ ਪਰੇ ਕਿ ਨੂੰ ਸੁਣਾਦਾ ਵੇਂਦੇ ਮੰਜ ਸੁੱਤਣ ਪੁੰਦੇ ਤਾਨੂੰ ਤੇ ਚੋਲਾ ਤਣਿਆ ਵਾਲਾ ਢਿੱਡ ਬਾਹਰ ਨਿਕਲਾ ਹੋਇਆ ਰੀਸ਼ ਮੁਬਾਰਕ ਰੰਗੀ ਹੋਈ ਸਿਰ ਤੇ ਟੋਪੀ ਮੋਢੇ ਤੇ ਧਾਰੀ ਦਾ ਰਤਰਮਾਲ ਪਿੰਨਿਆ ਖੁੱਲਿਆ ਗਰਦਨ ਮੋਢੀ ਸਲਵਾਰ ਗਿੱਟਿਆ ਦੂਤੇ ਚੋਲਾ ਗੋਡਿਆਂ ਨੂੰ ਤੱਲੇ ਹੱਥ ਤਸਵੀਰ ਆਜੂ ਪਾਜੂ ਮਲੂਦੀ ਅੱਜ ਕੱਲ੍ਹ ਬੰਦੂਕ ਬਰਦਾਰ ਬਾਡੀ ਗਾਰਡ ਵੀ ਨਾਲ ਹੁੰਦੇ ਨੇ ਮੁੱਲਾ ਦੀ ਜਿਸਮਾਨੀ ਸਾਖ ਵੀ ਅਜੀਬ ਗਰੀਬ ਹੁੰਦੀ ਏ ਉਹਦੀ ਵਜ੍ਹਾ ਮੁੱਲਾ ਦੀ ਖਾਦ ਖੁਰਾਕ ਏ ਅਲਹਮਦੁਲਿਲਾਹ ਹਰ ਸ਼ੈ ਸ਼ੌਕ ਨਾਲ ਖਾਂਦੇ ਬਲਕਿ ਵਿਲੇਂਦੇ ਕਿਉਂ ਜੋ ਖਾਵਣ ਦੇ ਵੇਲਾ ਨੇ ਚੰਗਾ ਭਲਾ ਫਰਕ ਏ ਇਵੇਂ ਨਗੇੜਨ ਵੀ ਇੱਕ ਟਰਮ ਏ ਇਹ ਸਾਰਿਆਂ ਟਰਮਾਂ ਮੁੱਲਾ ਕਿਤੇ ਵਰਤਿਆ ਵੇਂਦੇ ਨੇ ਵੱਲ ਮਜ਼ੇ ਦੀ ਗੱਲ ਦੇਖੋ ਹਰ ਸ਼ੈ ਪਚਾ ਹੀ ਵੇਂਦੇ ਜੇ ਕਿ ਨਹੀਂ ਸਾਰੇ ਦੋਸਤ ਮਿਲ ਲੈਂਦੇ ਇੱਕ ਨਹੀਂ ਅਫਰੀਜੀ ਪੋਵੇ ਤਾਂ ਫੱਕੀ ਦੇ ਪੂੜਿਆਂ ਨਾਲ ਰੱਖੇਂਦੇ ਠੱਕ ਪੱਕ ਡੂ ਪੂੜਿਆਂ ਖਾ ਦੇ ਉਦੋਂ ਪਾਣੀ ਪੀਂਦੇ ਤੇ ਵੱਲ ਨਾਉ ਬਣਾਉ ਮੁੱਲਾ ਕੋ ਪਰੇ ਕਰੂੰ ਦੇਖੋ ਤਾਂ ਲੱਗਦੇ ਛੋਟਾ ਆਂਗਾ ਵੇ ਇਹ ਸਾਹਮਣੇ ਕੋ ਮੁੱਲਾ ਛੋਟਾ ਵੀ ਸੱਜੇ ਨੇ ਕੁਝ ਮੁੱਲਾ ਦਾ ਇਹ ਪੱਲੇ ਪਏ ਹੁੰਦੇ ਨੇ ਜੋ ਪੂਰੇ ਡੱਟਣ ਲੱਗ ਜਾਂਦੇ ਡੱਟਣ ਦੇ ਟੀਟਾਂ ਹਿੱਕਾ ਕੈਟਾਗਰੀ ਦੇ ਮੁੱਲਾ ਕੋ ਆ ਦੇਣ ਦੇ ਕੋਈ ਨਹੀਂ ਫਰਕ ਹੋ ਸੀ ਵੀ ਸਹੀ ਤਾਂ ਉਨ ਵੀ ਵੀ ਦਾ ਇਹ ਤੋਂ ਅਗਲੀ ਕੈਟਾਗਰੀ ਆਲਾ ਹੁੰਦੇ ਮੁੱਲਾ ਬਭੀ ਕਣ ਮੁੱਲਾ ਬਭੀ ਕਣ ਸਾਰਿਆਂ ਨੂੰ ਉੱਤਰ ਮੰਗਦੇ ਕਿਥੇ ਕੁੱਲ ਹੋਵੇ ਜਾਂ ਖੈਰਾਤ ਹੋਵੇ ਤਾਂ ਇੱਕ ਤਾਲਿਬ ਲੱਡ ਤੇ ਚਾਹਦੇ ਨੇ ਤੇ ਦਾਵਤ ਦੇ ਬਾਅਦ ਗੀਲ ਤੇ ਛਿੱਕ ਵੇਂਦੇ ਮੁੱਲਾ ਦੀ ਟੋਰ ਜਗ ਜਹਾਨ ਤੋਂ ਨਿਰਾਲੀ ਹੁੰਦੀ ਏ ਜਿਹਦੇ ਵੇਲੇ ਮਸਤੀ ਚ ਹੋਵੇ ਤਾਂ ਵੱਡੇ ਬਦਖਿਆਲੀ ਕਾਰ ਖੰਡ ਕਣ ਖੰਭ ਖਿੰਡਾ ਤੇ ਟੁਰਦੇ ਹੀ ਸਾਗੂ ਨੂੰ ਮੁੱਲਾ ਬਦਖਾਵੀ ਸੱਜਦੇ ਨੇ ਅੱਛਾ ਸਹੀ ਜਿਹੜਾ ਮੁੱਲਾ ਫਫਾੜੀ ਤੇ ਛੋਲਾ ਬਿਆਨ ਹੋਵੇ ਉਹ ਮੁੱਲਾ ਕੁਹਾੜਾ ਵੀ ਸੱਜਦੇ ਨੇ ਤੇ ਅੱਜ ਕੱਲ੍ਹ ਇਹ ਕੁਹਾੜੇ ਆਮ ਠੀਕ ਗਏ ਹਰ ਵੇਲੇ ਕਸਾਈ ਵਾਂਗੂ ਕਾਦੀ ਕਿਲਾਈ ਵਧੇ ਹੁੰਦੇ ਨੇ ਅੱਗੇ ਇਹਨਾਂ ਦਾ ਗੁਜ਼ਾਰਾ ਫਤਵੇ ਨਾਲ ਚੱਲ ਵੇਂਦਾ ਹੁਣ ਦਹਿਸ਼ਤ ਨਾਲ ਚੱਲਦੇ ਪਹਿਲੇ ਲੋਕ ਮੁੱਲਾਂ ਦੀ ਇੱਜ਼ਤ ਕਰਦੇ ਹਨ ਇਤਰਾਮ ਦਿੰਦੇ ਹਨ ਹੁਣ ਦੇਖ ਤੇ ਪਾਸਾ ਕਰਨਨ ਬਲਕਿ ਆਮ ਮੁਰਾਦ ਆਦਨ ਲਾਹੌਰ ਵੱਲਾ ਸ਼ੈਤਾਨ ਆਂਦਾ ਦੇ ਮੁੱਲਾ ਮਦਰਸੇ ਕਦੀਮ ਅਲੂਮ ਦੀ ਤਾਲੀਮ ਦਿੰਦੇ ਹਦੀਸ ਫਿਕਾ ਮੰਤਕ ਤੇ ਫਲਸਫੇ ਨੂੰ ਕੁਝ ਮੰਨਣ ਦਿੰਦਾ ਤੇ ਆਪਣੇ ਬਾਲਾਂ ਨੂੰ ਯੂਰਪ ਤੇ ਅਮਰੀਕਾ ਆਲਾ ਤਾਲੀਮਾਂ ਤੇ ਭਿਜਵੇਂਦੇ ਸ਼ਗਿਰਦਾਂ ਨੂੰ ਆਦੇ ਸਾਇੰਸ ਹਰਾਮ ਹੈ ਬਾਲਾਂ ਨੂੰ ਆਦੇ ਇਹੋ ਅੱਗੂ ਦੇ ਵਚਨ ਦਾ ਦਾਗੇ ਮੁੱਲਾ ਦੀ ਸਿਹਤ ਦਾ ਰਾਤ ਉਹਦੀ ਖਾਦ ਖੁਰਾਕ ਹੈ ਚੰਗਾ ਚੋਖਾ ਹਰ ਦਾ ਤੂੰ ਹਰ ਵੇਲੇ ਲਾਪੋਂ ਦੀ ਪਾਣੀ ਦੀ ਬੁੱਟੀ ਵੀ ਲਾਇਆ ਕੁੱਲ ਕਧਾਣੇ ਜੁਮੇ ਰਾਤ ਈਦ ਚਲਵੀ ਸੈਂਦੇ ਮੁੱਲਾਂ ਦੀ ਈਦ ਆਉਂਦੀ ਏ ਨਾ ਮੁਰਾਦ ਕੰਮ ਦਾ ਗੋਡੂ ਦੇ ਖਾਵਣ ਦਾ ਟੀਟੀ ਆਉਂਦੇ ਇਹਦਾ ਤਮਾਸ਼ਾ ਦੇਖਣਾ ਹੋਵੇ ਤਾਂ ਕੋਈ ਦਾਵਾ ਚੱਕਰਾ ਹੋ ਵੱਲ ਦੇਖੋ ਤਮਾਸ਼ਾ ਗੋਡਿਆਂ ਦੇ ਬਾਹਰ ਮੂੰਹ ਥਾਥਿਆ ਪਿਆ ਆਉਂਦੇ
ਹੀ ਗਾਲੂ ਕਈ ਸ਼ਰੀਫਾ ਕੇ ਮੁੱਲਾ ਮੁਲਾਕਨ ਕੰਮ ਤਾਂ ਦੱਸੋ ਲੂਲੇ ਲਬਕਨ ਦਾਵਤ ਤਾਂ ਦਿਓ ਜਾ ਹਰਨਾ ਦੇ ਬਾਕਨ ਖਾਜਾਂ ਦਾ ਚੱਟਣ ਚੀਜੇ ਚਮਕਨ ਵਾਲ ਤਾਂ ਬੱਲਨ ਅਗੂ ਮੈਂ ਕੋਈ ਨਹੀਂ ਆਲਾ ਮੁੱਲਾ ਹਰ ਕਿਸਮ ਦਾ ਖਾਣਾ ਸ਼ੌਕ ਨਾਲ ਖਾਂਦੇ ਬਲਕਿ ਹਲਵੇ ਕੋ ਪੌਂਦੇ ਹਲਵੇ ਦੇ ਇਲਾਵਾ ਹਰ ਮਿੱਠੀ ਸ਼ੈ ਮਰਗੂਬ ਹੈ ਤੇ ਬਜ਼ਾਹਿਰ ਹਲਵੇ ਦੇ ਨਾਂ ਨੂੰ ਚਿੜਦੇ ਪਰ ਦਿਲੋਂ ਹਲਵਾ ਹਲਵਾ ਕਰਦੇ ਕੁੱਲ ਖਾਨਿਆਂ ਦੇ ਜੁਮੇ ਰਾਤੀ ਤੇ ਚੋਣਵਾਂ ਸੁਥਰਾ ਮਾਲ ਖਾਂਚਿਆਂ ਪਾ ਮੁੱਲਾਂ ਦੇ ਅੱਗੂ ਰਖੇਂਦੇ ਕਾਣੀ ਅੱਖ ਨਾਲ ਹਰ ਸ਼ੈ ਗੁੱਡੇ ਦੇ ਬਿਠਾ ਜੇ ਮਾਲ ਹੋਵੇ ਸੁਥਰਾ ਤੇ ਵਾਫਿਰ ਤਾਂ ਤਿਲਾਵਾ ਦੇ ਦਰਦ ਦੇ ਸੋਜ ਪੈਦਾ ਕਰੇਂਦੇ ਕੁੱਲ ਕਲਮੇ ਪੜ ਏਜੀ ਦਰਦ ਅੰਗੇਜ਼ ਦੁਆ ਮੰਗਦੇ ਜੋ ਅੱਲਾ ਦੀ ਅਮਾਨ ਵਾਰਿਸ ਸਮਝਣ ਜੋ ਮਰਹੂਮ ਗਿਆ ਸਿੱਧਾ ਜੰਨਤ ਜੇ ਦਾਵਤ ਹੋਵੇ ਗਰੀਬ ਨਿਮਾਣੇ ਦੀ ਤੇ ਮਾਲ ਹੋਵੇ ਥੋੜਾ ਤਾਂ ਦੁਆ ਵੀ ਹੂੰ ਹਿਸਾਬ ਦੀ ਮੰਗਦੇ ਤੇ ਅੱਗੂ ਦੀ ਜ਼ਿੰਮੇਵਾਰੀ ਵੀ ਅਸਲ ਨੂੰ ਨਹੀਂ ਦਿੰਦਾ ਜੱਡਾ ਨੰਡੇ ਪੱਦਾਰ ਚ ਨਵਾਂ ਨਵਾਂ ਲਾਊਡ ਸਪੀਕਰ ਆਇਆ ਆ ਤਾਂ ਮੁਲਵਾ ਫਤਵਾਰੀ ਤਾਂ ਆਹ ਖਬਰਦਾਰ ਸ਼ਿਤਾਨ ਦਾ ਚਰਖਾ ਇਹਦੇ ਨੇੜੇ ਨਾ ਮਜਾਏ ਅੱਜ ਕੱਲ ਹਾਲ ਇਹ ਸਪੀਕਰ ਨਾ ਹੋਵੇ ਤਾਂ ਬਾਣ ਨਹੀਂ ਦਿੰਦਾ ਤਕਰੀਰ ਨਹੀਂ ਕਰੇਂਦਾ ਅੱਲਾ ਦੇ ਬੰਦੇ ਤਾਂ ਲੋਕ ਲੋਕ ਅੱਲਾ ਨਾਲ ਗਾਲ ਹੀ ਕਰੇਂਦੇ ਨੇ ਵਿਰਦ ਪਕੇਂਦੇ ਨੇ ਪਰ ਮੁੱਲਾ ਵਿਰਦ ਤੇ ਜ਼ਿਕਰ ਅਜ਼ਕਾਰ ਸਪੀਕਰ ਤੇ ਕਰੇਂਦੇ ਬਜ਼ੁਰਗਾਂ ਦੇ ਦਿਲੋਂ ਨਿਕਲੀ ਗਾਲ ਅਸਮਾਨ ਦੇ ਪੁੱਜਦੇ ਹੀ ਪਰ ਸਪੀਕਰ ਦੇ ਪੂਰਾ ਜ਼ੋਰ ਲਾਉਣ ਦੇ ਬਾਵਜੂਦ ਇਹਦੀ ਅਰਦਾਸ ਮਾਲੇ ਦੁੱਖ ਨਹੀਂ ਮਿਲਦੀ ਉਲਟਾ ਰਾਵਣਾ ਦੇ ਖੱਬਾ ਪਏ ਵੇਂਦੇ ਵੱਲ ਵੱਲ ਖੰਗੜਾ ਬੈਠਾ ਹੁੰਦੇ ਨਾ ਮੁਰਾਦ ਖੰਗਦਾ ਵੀ ਸਪੀਕਰ ਜੇ ਅਜ਼ਲੂ ਲਿਹਾਜ਼ ਨਹੀਂ ਕਰੇਂਦਾ ਕੋਈ ਬਿਮਾਰ ਹੈ ਕੋਈ ਪੜਦਾ ਬੈਠੇ ਸਿਰ ਖਾਵੇਂਦੇ ਮਜਾਲ ਕੋਈ ਵਨ ਸਮਝਾਵੇ ਗੱਲ ਪਏ ਵੇਂਦੇ ਅਮਰੀਕਾ ਦਾ ਇਜਣ ਛੱਡੇਂਦੇ ਕੁਫਰ ਦਾ ਫਤਵਾ ਦੇਂਦੇ ਸਾਹ ਪੀਂਦੇ ਤੂੰ ਅਜ਼ੀਜ਼ ਨਿਸ਼ਤਰ ਗੌਰੀਆ ਕਿਆ ਮੁੱਲਾ ਹਟਕੇ ਮੈਂ ਨਾ ਪੀ ਤੂੰ ਆਪ ਤਾਂ ਭਾਵੇਂ ਪੀਵੇਂ ਸਾਹ ਮੁੱਲਾ ਮਦਰਸਾ ਵੀ ਚੱਲੇਂਦੇ ਬਾਲ ਹੀ ਪੜ੍ਹੇਂਦੇ ਤੇ ਨਾਲ ਪਿੰਨਵੇਂ ਦਾ ਵੀ ਹੈ ਪਿੰਨਣ ਦੇ ਕਿਆ ਕਿਆ ਤਰੀਕੇ ਇਸਤੇਮਾਲ ਕਰੇਂਦੇ ਆਪ ਸਿਆਣੇ ਉਹ ਦੱਸਣ ਦੀ ਲੋੜ ਨਹੀਂ ਵਾਜ ਵੀ ਦਾਠ ਕਰੇਂਦੇ ਵਾਜ ਕਿਤੇ ਬਾਕਾਇਦਾ ਹੱਦਿਆ ਵਸੂਲ ਕਰੇਂਦੇ ਤੇ ਫੇਲਾ ਉੱਤਰ ਵੀ ਖਿੰਦੇ ਇਹਦਾ ਵਾਜ ਸੁਣਨ ਦਾ ਖੱਡ ਤੇ ਦੇਖਣ ਦਾ ਠੇਰ ਹੁੰਦੇ ਬਿਸਮਿਲਾ ਪੜ ਤਕਰੀਰ ਸ਼ੁਰੂ ਕਰੇਂਦੇ ਹਮਦ ਸਲਾ ਪੜਦੇ ਤੇ ਨਾਲ ਹੋਲੋਲੇ ਮੱਛਰ ਦੇ ਵੇਂਦਾ ਜਿਹੜੇ ਵੇਲੇ ਪੂਰਾ ਗਰਮ ਥੀ ਵੇਂਦੇ ਤਾਂ ਵੱਲ ਨਜ਼ਾਰਾ ਦੇਖਣ ਦੇ ਲਾਇਕ ਹੁੰਦੇ ਤਕਰੀਰ ਘੱਟ ਕਰੇਂਦੇ ਤੜਕੇ ਢੇਰ ਦੇਂਦੇ ਨਾਸਾ ਫੁੰਡਾਈ ਖੜਾ ਹੁੰਦੇ ਦਾਜਲੀ ਡਾਂਗ ਵਾਂਗੂ ਛੂਕਦੇ ਮੂੰਹ ਵਜੂ ਠੱਗ ਨਹੀਂ ਖੜਦੀ ਸਾਹਮਣੇ ਬੈਠੇ ਬੰਦਿਆਂ ਕੋ ਸਾਹਮਣੇ ਬੈਠੇ ਬੰਦਿਆਂ ਕੋ ਤੁੱਕਾ ਮਰੇਂਦੇ ਜਹਨਮ ਦੇ ਡਰਾਵੇ ਦੇਂਦੇ ਦੋਜ਼ਖ ਦਾ ਨਕਸ਼ਾ ਇਵੇਂ ਚਿਕੇਂਦੇ ਜਿਵੇਂ ਆਪ ਪੱਕਾ ਜਹਨਮੀ ਹੋਵੇ ਮੁੱਲਾ ਕੋ ਇਹ ਜੀ ਹਾਲਤ ਦੇਖ ਤੇ ਖੁਰਮ ਖੁਰਮ ਭਾਵਲਪੁਰ ਆਖਿਆ ਮੁੱਲਾ ਜਿਹੜਾ ਰਾਤਾ ਕੀਤੀ ਸ਼ਾਲਾ ਕੜਕੀ ਗੈਬੀ ਗੋਲਾ ਮੁੱਲਾ ਦੀ ਗੁਜ਼ਰ ਗੁਜ਼ਰਾਨ ਮਦਰਸੇ ਨਾਲ ਜੁੜੀ ਹੋਈ ਹੈ ਮਦਰਸਾ ਜਿਤਨਾ ਆਬਾਦ ਹੋ ਸੀ ਮੁੱਲਾ ਉਤਨਾ ਆਬਾਦ ਤੇ ਸ਼ਾਦ ਹੋ ਸੀ ਚੰਗੇ ਤੇ ਆਬਾਦ ਮਦਰਸਿਆਂ ਦੇ ਮੁੱਲਾ ਸ਼ਾਦੀ ਕਿਨੂੰ ਗੁਰੇਜ਼ ਬਲਕਿ ਪਰਹੇਜ਼ ਕਰੇਂਦੇ ਅੱਲਾ ਜਾਣੇ ਕਿਉਂ ਸਿਆਣੇ ਤੇ ਤਨਾਲ ਕਾਰੀਗਰਾਂ ਦੇ ਕਈ ਵਜੂਹਾਂ ਦੱਸੇਂਦੇ ਨੇ ਜੇ ਮੈਂ ਕੂੜ ਅਲਾਵਾਂ ਤਾਂ ਮੁੱਲਾ ਥੀਵਾਂ ਮੁੱਲਾ ਅਕਸਰ ਮਸਰੂਫ ਰਾਂਧੇ ਕੁੱਲ ਕਦਾਣੇ ਬਾਦ ਭਜ ਤਰੁਗ ਏਡਿਆ ਓਡੇ ਵਾਂ ਜਵਾਨ ਕੋ ਪਾਣੀ ਵਾਵਣ ਦੀ ਵੇਲ ਹੀ ਨਹੀਂ ਮਿਲਦੀ ਮੁੱਲਾ ਅਕਸਰ ਮਸਰੂਫ ਰਾਂਧੇ ਕੁੱਲ ਕੰਧਾਣੇ ਬਾਦ ਭਜ ਤਰੁਗ ਏਡਿਆ ਓਡੇ ਵਾਂ ਜਵਾਨ ਕੋ ਪਾਣੀ ਵਾਵਣ ਦੀ ਵੇਲ ਹੀ ਨਹੀਂ ਮਿਲਦੀ ਅਮੂਮਨ ਜੁਮੇ ਦੇ ਜੁਮੇ ਗੁਸਲ ਦਾ ਪ੍ਰੋਗਰਾਮ ਬਣੇਦੇ ਚੌਥਾ ਕੱਢ ਵੱਡੀ ਸਾਰੀ ਚੌਕੀ ਤੇ ਬਾਂਧੇ ਸਾਹਮਣੇ ਬੱਠਲ ਪਾਣੀ ਦਾ ਪਿਆਉਂਦੇ ਫੇਰ ਬੱਠਾ ਲਜਾਉਂਦੇ ਡੂੰ ਬੇਰੀਸ ਤਾਲਿਬ ਹਜ਼ਰਤ ਸਾਹਿਬ ਦੀ ਖਿਦਮਤ ਚ ਮੌਜੂਦ ਹੁੰਦੇ ਨੇ ਸਿਰ ਚ ਤੇਲ ਸਟੇਂਦੇ ਨੇ ਮਾਲਿਸ਼ ਕਰੇਂਦੇ ਨੇ ਪੇਰਾਂ ਕੋ ਫਿਕਰੀ ਨਾਲ ਖੁਰੜੇਂਦੇ ਨੇ ਕੰਡ ਘੁੰਮ ਲੈਂਦੇ ਨੇ ਖੁੱਤੀ ਤੇ ਸਰਬ ਸਾਡੂ ਸੁੱਬੀ ਨਾਲ ਰਗੜੇਂਦੇ ਨੇ ਚੰਗੀ ਤਰ੍ਹਾਂ ਕੁਛ ਮਾਂਜ ਸਾਫ਼ ਕਰ ਤੇ ਸਿੱਧਾ ਗੁਸਲਖਾਨੇ ਧਿੱਕਾ ਦਿੰਦੇ ਨੇ ਇੱਕ ਹੁੰਦੇ ਮੌਲਾਨਾ ਮੌਲਾਨਾ ਦੇ ਲੂ ਮਾਨੀ ਨੇ ਮੇਰਾ ਆਕਾ ਮੇਰਾ ਸਰਦਾਰ ਪਰ ਅਜੋਕੀ ਇਸਤਲਾਜ ਮੌਲਾਨਾ ਤੋਂ ਮੁਰਾਦ ਮੌਲਾਨਾ ਫਜ਼ਲ ਉਰ ਰਹਿਮਾਨ ਸਮਝਾ ਵੇਂਦੇ ਹਾਲਾਂਕਿ ਫਜ਼ਲ ਉਰ ਰਹਿਮਾਨ ਇੱਕ ਬਾਮਾਨੀ ਨਾਂ ਹੈ ਜੇ ਬੰਦੇ ਦੀ ਆਪਣੀ ਮਿਹਨਤ ਤੇ ਅੱਲਾ ਦਾ ਫਜ਼ਲ ਤੇ ਹਕੂਮਤ ਦਾ ਫਜ਼ਲ ਰਲ ਵਣੇ ਤਾਂ ਬੰਦਾ ਫਜ਼ਲ ਉਰ ਰਹਿਮਾਨ ਥੀ ਵੇਂਦੇ
ਮੁੱਲਾਂ ਦੇ ਮੌਲਾਨਾ ਦੇ ਦਰਮਿਆਨ ਜ਼ਮੀਨ ਅਸਮਾਨ ਦਾ ਫਰਕ ਹੈ ਮੌਲਾਨਾ ਦਾ ਉਹਨਾਂ ਉਲਮਾ ਇਕਰਾਮ ਕੋ ਆਦਿਆਂ ਜਿਹੜੇ دین ਦੇ ਇਲਮ ਨਾਲ ਜੁੜੇ ਹੋਏ ਹਨ ਜਾਂ ਜੁੜੇ ਹੋਏ ਹਨ ਉਲਮਾ ਆਵਾਮ ਕੋ ਸਿੱਧਾ ਰਸਤਾ ਦਿਖਾਇਆ ਪਿਆਰ ਮੁਹੱਬਤ ਖੋਲ ਇਖਲਾਸ ਦਾ ਦਰਸ ਦਿੱਤੇ ਪਰ ਹੁਣ ਢੇਰ ਜੋਕਾਂ ਲਗਾ ਕੇ ਜੇ ਕੋਈ ਤਿਲ ਭੁੱਲੇ ਤਾਂ ਉਲਾ ਕਰਦੇ ਬਹਿ ਗਏ ਜੇ ਆਲਮ ਨਾ ਹੁੰਦੇ ਤਾਂ ਅੰਧਾ ਅਸਾਂ ਅੰਧੇ ਆਸੇ ਹੁਣ ਤਾਂ ਹਰ ਪਾਸੇ ਅੰਧਾਰਾ ਹੈ ਕਿਥੋਂ ਕੋਈ ਜੁਗਨੂ ਹੀ ਨਹੀਂ ਚਮਕਦਾ ਬੰਦਾ ਕਿੱਥੋਂ ਸੋਚ ਰਾ ਗੋਲੇ ਅੱਜ ਦਾ ਮੁੱਲਾ ਦਾ ਆਦੇ ਮੇ ਕੋ ਮੌਲਾਨਾ ਸੱਡੋ ਕਾਰ ਖੁਦਾ ਦਾ ਆਦੇ ਮੇ ਕੋ ਸ਼ਮਸੁਲ ਉਲਮਾ ਮੁਕਰਰ ਬੇਬਦਲ ਗਬਾ ਗਜ਼ਾਲ ਇਹ ਜ਼ਮਾਨ ਜ਼ੁਲਤਾ ਤੋ ਸਾਲਕੀਨ ਤੇ ਮਜ਼ਾਰ ਦੇ ਆਜ਼ਮ ਹੀ ਮੰਨੋ ਹੁਣ ਤਾਂ ਮੁੱਲਾ ਪੀਰ ਮੁਰੀਦ ਵੀ ਕਰੇਂਦੇ ਸਾਲ ਪਸਾਲ ਹੀ ਆਪਣੇ ਅਕੀਦਨ ਮੰਦਾਂ ਦੇ ਪਾਸੇ ਦੌਰਾ ਕਰੇਂਦੇ ਭੂਆ ਲੁਕੜੇਂਦੇ ਫਸਲ ਦੇ ਮੌਕੇ ਦੇ ਡਾਲੇ ਦਾਣਿਆਂ ਦੇ ਭਰੀ ਵਧਾਉਂਦੇ ਸਾਡੇ ਵੱਡੇ ਵਡੇਰੇ ਚੰਗੇ ਦੌਰ ਦੀ ਪੈਦਾਵਾਰਾਂ ਨਹੀਂ ਸਾਂਗੂ ਉਹਨਾਂ ਦੇ ਹਿੱਸੇ ਉਲਮਾ ਹੱਕ ਹੈ ਉਹਨਾਂ ਨੇ ਜੁੱਤਿਆਂ ਚ ਬੈਠੇ ਫੈਦ ਹਾਸਲ ਕੀਤਾ ਨੇ ਅਸਾਂ ਖੋਟੇ ਦੌਰ ਦੀ ਪੈਦਾਵਾਰ ਹੈ ਸਾਡਾ ਨਸੀਬ ਸਾਡੇ ਹਿੱਸੇ ਨਿਰੇ ਥੱਕ ਹੈ ਮਿਹਰਬਾਨ ਦੋਸਤੋ